बोलिया ना चल लिया आन के मेरे दोनों मोटे दाब दिए जोर नाल ए चुन्नी एकदा सीते एकदा मारी चक्कर वैसे एकदम खींचली वाली ਪੁਲਿਸ ਆ ਗਈ ਮੌਕੇ ਤੇ ਪੁਲਿਸ ਕਿੱਥੋਂ ਉੱਥੇ ਸੁਆ ਦੇ ਵਾਲੀ ਚ ਪੁਲਿਸ ਹੁੰਦੀ ਨਾ ਫੇਰ ਵਾਲੀ ਲਾ ਲੈਂਦੇ ਆ ਕਿਤੇ ਲੁਟੇਰਿਆਂ ਅਤੇ ਝਪਟਮਾਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹ ਸ਼ਰੇਆਮ ਆਪਣੀਆਂ ਵਾਰਦਾਤਾਂ ਨੂੰ ਬੇਖੌਫ ਹੋ ਕੇ ਅੰਜਾਮ ਦੇ ਰਹੇ ਨੇ। ਇਸ ਦੇ ਤਹਿਤ ਇੱਕ ਹੋਰ ਵਾਰਦਾਤ ਹੋਈ ਜਲੰਧਰ ਵਿਖੇ, ਜਿੱਥੇ ਕਿ ਮੋਟਰਸਾਈਕਲ 'ਤੇ ਸਵਾਰ ਦੋ ਝਪਟਮਾਰ ਸਬਜ਼ੀ ਲੈ ਕੇ ਵਾਪਸ ਘਰ ਨੂੰ ਜਾ ਰਹੀ ਪੁਲਿਸ ਮੁਲਾਜ਼ਮਾਂ ਦੀ ਮਾਤਾ ਦੇ ਕੰਨਾਂ ਦੀਆਂ ਬਾਲੀਆਂ ਝਪਟ ਕੇ ਫਰਾਰ ਹੋ ਗਏ। ਇਹ ਵਾਰਦਾਤ ਜਲੰਧਰ ਦੇ ਕਿਸ਼ਨਪੁਰਾ ਚੌਂਕ ਦੀ ਦੱਸੀ ਜਾ ਰਹੀ ਹੈ। इस संबंधी पीड़ित महिला ने दस्या कि वह सब्जी खरीद के वापस घर नूं जा रही सी ते रस्ते विच किशनपुरा शमशान घर नज़दीक मोटरसाइकिल ते सवार दो झपटमार उस दे कन्नां दीआं वालीआं झपट के फरार हो गए। तेरे मेरे मोडे दाब लिए गली मैं पहली मैं शेर दा मूली ले गई मेरा साथ है जदा उठे बैठ गई मैं उठे किन्ने बंदे खड़े थे मैनू की पता कौन खड़े सीगे और डब्बी चिट्टी डब्बी दी कमीज पहन रिया था बोलिया ना चल लिया आन के मेरे दोनों मोडे दाब दिए जोर नाल ए चुन्नी एकदा सीते एकदा मारी चक्कर वैसे एकदम खींचली वाली ਕਿੰਨੇ ਜਣੇ ਸੀਗੇ ਬੰਦੇ ਦੋ ਜਣੇ ਸੀਗੇ ਪੁਲਿਸ ਆ ਗਈ ਮੌਕੇ ਤੇ ਪੁਲਿਸ ਕਿੱਥੋਂ ਉੱਥੇ ਸੁਆ ਦੇ ਵਾਲੀ ਚ ਪੁਲਿਸ ਹੁੰਦੀ ਨਾ ਫੇਰ ਵਾਲੀ ਲਾ ਲੈਂਦੇ ਆ ਕਿਤੇ ਇਸ ਦੀ ਸੂਚਨਾ ਮਿਲਦਿਆਂ ਹੀ ਥਾਣਾ ਡਿਵੀਜ਼ਨ ਨੰਬਰ 2 ਦੇ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਦੇ ਹੋਏ ਝਪਟਮਾਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਥਾਣਾ ਮੁਖੀ ਮੁਕੇਸ਼ ਕੁਮਾਰ ਨੇ ਕਿਹਾ ਕਿ ਪੁਲਿਸ ਵੱਲੋਂ ਝਪਟਮਾਰਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਂਜੀ ਸਰ, ਕੀ ਮਾਮਲਾ ਕੀ ਹੈਗਾ ਜੀ? ਇਹ ਮਾਮਲਾ ਸਾਨੂੰ ਸ਼ਾਮੀ ਫੋਨ 'ਤੇ ਸਲਾਹ ਮਿਲੀ ਸੀਗੀ ਕਿ ਮੇਰੀ ਜਗ 72 ਸਾਲ ਦੀ ਗਲੀ ਜਾ ਰਹੀ ਪੈਦਲ ਜਦੋਂ ਦੋ ਮੋਟਰਸਾਈਕਲ ਨੌਜਵਾਨ ਆਏ ਉਹਨਾਂ ਨੇ ਬਾਲੀਆਂ ਸਨੈਚ ਕੀਤੀਆਂ ਉਹਦੇ ਕੰਨ 'ਚੋਂ। ਅਤੇ ਸਰ ਕਿੱਥੇ ਘਟਨਾ ਹੋਈ ਜੀ? ਇਹ ਇੱਥੇ ਸ਼ਮਸ਼ਾਨ ਘਰ ਦੇ ਅੰਦਰ ਤੋਂ ਮੁਹੱਲਾ ਦੀ ਗਲੀ 'ਚ ਹੋਈ ਹੈ। ਅਤੇ ਕੋਈ ਸੀਸੀਟੀਵੀ ਵਗੈਰਾ ਆਈ ਜੀ ਸਾਹਮਣੇ? ਹਾਂ, ਸੀਸੀਟੀਵੀ ਅਸੀਂ ਲੈ ਲਈ ਹੈ, ਅਗਾਂਹ ਅਸੀਂ ਸੀਸੀਟੀਵੀ ਹੋਰ ਵੀ ਚੈੱਕ ਕਰ ਰਹੇ ਹਾਂ ਅਤੇ ਜਲਦੀ ਜਲਦੀ ਅਸੀਂ ਮੋਟਰਸਾਈਕਲ ਦਾ ਨੰਬਰ ਟਰੇਸ ਕਰਕੇ ਬੰਦੇ ਰੱਖ ਦੇਵਾਂਗੇ।